सत श्री अकाल श्रोतियो, मैं थोड़ी अपनी बलजीत कौर लुधियानवी थोड़ा सारियां दा सोच की कलम चैनल ते हार्दिक स्वागत करदी हां। अज मैं तुहानू सुनाण जा रही हां पंजाबी कहानी टाकरा, जिस दे लेखक हन भुपिंदर सिंह मान। करन ते लाडी खुशी खुशी साइकल भजाई पिंड वल जा रहे सन। अज उन्हां दी टीम ने फाइनल मैच जित लिया सी। उन्हां दी खुशी दा कारण इह भी सी कि उन्हां दी सत्तवीं क्लास ने फाइनल विच अठवीं जमात दे वड्डे विद्यार्थियों नूं हराया सी। इनामां दी वंड हुंदे हुंदे काफ़ी नेरा हो गया। दोवां ने अपनी खेड वर्दियां, बूट ते इनाम विच मिले हुए बैग पिछे कैरियर ते टंगे हुए सन। करन दे कैरियर दा कैचर ढिल्ला सी, इस करके उसने लंबी रस्सी लैके बड़ी मेहनत नाल सारे साजो समान नूं बन्निया सी। दोवें गल्लां मारदे मारदे जदों शहर दे बाहर आए तां काफ़ी नेरा हो चुक्या सी। हाले ओह थोड़ी दूर ही गए सन कि करन दा मन डर नाल भरन लगा। अजीब अजीब ख्याल उस दे मन विच आउण लगे। दूर चमकदियां मध्यम रोशनियां उसनू आकार वटाउंदियां लगियां। रात देखी भूतां वाली फिल्म दे डरौने दृश्य उसनू सताउण लगे। मम्मी तां अक्सर उसनू भूतां वालियां डरौनियां फिल्मां देखण तों रोकदी सी, पर उसदा मन उसनू देख के बड़ा ही रोमांचित हुंदा सी। भावें कई वारी रात भी ओह डर जांदा ते इकल्ला बाहर ना निकलदा, सगो मम्मी नू घुट के जफ्फी पा के सो जांदा सी। अज उसनू फिर बड़ा डर लग्या सी। उसने मन विच वाहिगुरु वाहिगुरु दा जाप करना शुरू कर दिता। इन्ने नेरे ओह कदे पिंड नहीं गया सी। ओह पूरा जोर ला के लाडी दे बराबर साइकल भजाउण लगा। सूए दा पुल लंघण ते ओहदा दिल जोर जोर नाल धड़किया, क्योंकि थोड़ी दूर ते पक्का पिप्पल सी जिस बारे पिंड विच कई कहानियां प्रचलित सन। उसने सोचिया कि लोक तां दिने भी उस पिप्पल कोलों लंघदे डरदे ने, ते ओह तां फिर रात नूं लंघ रहे ने। उसने लाडी वल देखिया, ਉਹ ਪੂਰੀ ਬੇਪਰਵਾਹੀ ਨਾਲ ਸਾਈਕਲ ਚਲਾ ਰਿਹਾ ਸੀ। ਜਾਪ ਨਾਲ ਉਸ ਦੇ ਬੁੱਲ ਤੇਜ਼ੀ ਨਾਲ ਹਿੱਲਣ ਲੱਗੇ। ਸਾਈਕਲ ਸੜਕ ਵਿੱਚ ਪਏ ਟੋਇਆਂ ਕਾਰਨ ਉੱਛਲ ਰਹੇ ਸਨ, ਪਰ ਉਹ ਵਾਹੇਦਾਰੀ ਸਾਈਕਲ ਭਜਾਈ ਜਾ ਰਿਹਾ ਸੀ ਅਤੇ ਪਿੱਪਲ ਦੀ ਰੁੱਖ ਕੋਲ ਦੀ ਸੁੱਖੀ ਸਾਂਦੀ ਲੰਘ ਗਏ। ਉਸਨੇ ਸੁੱਖ ਦਾ ਸਾਹ ਲਿਆ, ਪਰ ਹਾਲੇ ਵੀ ਉਸਦਾ ਦਿਲ ਜ਼ੋਰ ਜ਼ੋਰ ਨਾਲ ਧੜਕ ਰਿਹਾ ਸੀ। ਉਹ ਮੁਸ਼ਕਿਲ ਨਾਲ 100 ਗਜ ਹੀ ਗਏ ਹੋਣਗੇ ਕਿ ਸੱਜੇ ਪਾਸੇ ਖੇਤ ਦੇ ਕੋਠੇ ਕੋਲ ਨੱਚਦੇ ਸਫੇਦ ਸਫੇਦ ਪਰਛਾਵਿਆਂ ਨੂੰ ਦੇਖ ਕੇ ਉਸਦਾ ਉੱਪਰਲਾ ਸਾਹ ਉੱਪਰ ਅਤੇ ਹੇਠਲਾ ਸਾਹ ਹੇਠਾਂ ਹੀ ਰਹਿ ਗਿਆ। ਸਫੇਦ ਕੱਪੜਿਆਂ ਵਾਲੇ ਪਰਛਾਵੇਂ ਉਸਨੂੰ ਪਿੱਪਲ ਦੀਆਂ ਭੂਤਾਂ ਹੀ ਲੱਗ ਰਹੇ ਸਨ। ਉਸਨੇ ਜ਼ੋਰ ਦੀ ਪੈਡਲ 'ਤੇ ਦਾਬ ਦੇ ਦਿੱਤੀ। अचानक साइकल दा पिछला चक्का भारी हो गया। उसनू लग्या जिवें किसे ने उसदा साइकल पिछे तो फड़ लिया होवे। ओहो पूरे जोर नाल साइकल चलाउण दी कोशिश करन लगा, पर पिछला चक्का होर भारी ते होर भारी हो गया। उसने डर के नज़र मारी तां लाडी काफ़ी अगे निकल गया सी। उसने आवाज मार के रोकण की कोशिश की, पर मूहों आवाज ना निकली। सामने तो मध्यम रोशनी उसनू अपने वल आंदे देख के होर भी डर लग गया। टीवी वाले भूत उसनू प्रतख नज़र आन लगे। उसदे साइकल दा चक्का पूरा जोर लाउण दे बावजूद भी बिल्कुल ही रुक गया ते ओह तड़ाम देने सड़क दे पासे कच्ची थां विच जा डिग्गिया। उसदा रोना निकल गया। हुण ओह भूतां वल्लों किसे समें भी फड़े जाण नूं उडीकदा
ਤੇ ਭੂਤ ਭੂਤ ਕਹਿੰਦਾ ਉੱਚੀ ਉੱਚੀ ਰੋ ਪਿਆ। ਸਾਹਮਣੇ ਤੋਂ ਰੋਸ਼ਨੀ ਨੇੜੇ ਆ ਗਈ ਸੀ। ਉਹ ਡਿੱਗਿਆ ਪਿਆ ਰੋਈ ਜਾ ਰਿਹਾ ਸੀ। ਕਿਸੇ ਨੇ ਉਸਨੂੰ ਮੋਢਿਆਂ ਤੋਂ ਫੜ ਕੇ ਉਠਾਇਆ ਅਤੇ ਕਿਹਾ, ਕਰਨ ਪੁੱਤ ਸੱਟ ਤਾਂ ਨਹੀਂ ਵੱਜੀ? ਉਸਦਾ ਇੱਕਦਮ ਧਿਆਨ ਆਇਆ, ਆ ਤਾਂ ਡੈਡੀ ਜੀ ਦੀ ਆਵਾਜ਼ ਹੈ। ਉਹ ਤੁਰੰਤ ਉੱਠ ਕੇ ਡੈਡੀ ਨਾਲ ਲਿਪਟ ਗਿਆ। ਉਹ ਰੋਂਦਾ ਬੋਲਿਆ, ਡੈਡੀ ਸਾਹਮਣੇ ਕੋਠੇ ਤੇ ਭੂਤਾਂ ਨੱਚ ਰਹੀਆਂ ਹਨ, ਉਹਨਾਂ ਨੇ ਮੈਨੂੰ ਸਾਈਕਲ ਉੱਪਰੋਂ ਡੇਗ ਦਿੱਤਾ। ਡੈਡੀ ਨੇ ਕਰਨ ਨੂੰ ਮਸਾ ਚੁੱਪ ਕਰਾਇਆ, ਫਿਰ ਡਿੱਗੇ ਪਏ ਸਾਈਕਲ ਨੂੰ ਚੁੱਕਿਆ ਅਤੇ ਸਕੂਟਰ ਦੀ ਲਾਈਟ ਵਿੱਚ ਦੇਖਿਆ ਕਿ ਕੈਰੀਅਰ ਦੀ ਰੱਸੀ ਖੁੱਲ੍ਹ ਕੇ ਚੱਕੇ ਨਾਲ ਲਿਪਟ ਗਈ ਸੀ। ਇਸ ਕਰਕੇ ਸਾਈਕਲ ਭਾਰਾ ਹੋ ਕੇ ਚੱਲਣੋਂ ਬੰਦ ਹੋ ਗਿਆ। ਇੰਨੇ 'ਚ ਪਾਸੇ ਵਾਲੇ ਕੋਠੇ ਕੋਈ ਟਰੈਕਟਰ ਸਟਾਰਟ ਹੋਇਆ ਅਤੇ ਟਰਾਲੀ ਵਿੱਚ ਬੈਠੀਆਂ ਔਰਤਾਂ ਗੀਤ ਗਾਉਂਦੀਆਂ ਪਿੰਡ ਵੱਲ ਨੂੰ ਚੱਲੀਆਂ ਗਈਆਂ। ਕਰਨ ਦੇ ਡੈਡੀ ਦਾ ਹਾਸਾ ਨਿਕਲ ਗਿਆ। ਫਿਰ ਉਹ ਬੋਲੇ, ਪੁੱਤਰ ਤੇਰੀਆਂ ਕੋਠੇ ਵਾਲੀਆਂ ਭੂਤਾਂ ਤਾਂ ਨੰਬਰਦਾਰਾਂ ਦੇ ਵਿਆਹ ਦੀਆਂ ਮੇਲਣਾਂ ਨੇ, ਜਿਹੜੀਆਂ ਨੰਬਰਦਾਰ ਦੀ ਸੱਟੀ ਉੱਪਰ ਪੂਜਾ ਕਰਨ ਆਈਆਂ ਸਨ। ਅਤੇ ਸਾਈਕਲ ਤੇਰਾ ਕਿਸੇ ਭੂਤ ਨੇ ਨਹੀਂ, ਕੈਰੀਅਰ ਦੀ ਰੱਸੀ ਨੇ ਰੋਕਿਆ। ਕਰਨ ਹੁਣ ਸ਼ਰਮਾਉਂਦਾ ਹੋਇਆ ਮੁਸਕਰਾ ਰਿਹਾ ਸੀ। ਪਰ ਡੈਡੀ ਤੁਸੀਂ ਇੱਥੇ ਕਿਵੇਂ ਪਹੁੰਚ ਗਏ? ਉਸਨੇ ਸਵਾਲ ਕੀਤਾ। ਪੁੱਤਰ, ਮਾਂ ਬਾਪ ਹਮੇਸ਼ਾ ਔਲਾਦ ਨੂੰ ਉਡੀਕਦੇ ਹਨ। ਜਦੋਂ ਤੂੰ ਲੇਟ ਹੋ ਗਿਆ ਤਾਂ ਮੈਂ ਤੈਨੂੰ ਦੇਖਣ ਲਈ ਸ਼ਹਿਰ ਵੱਲ ਚੱਲ ਪਿਆ। ਰਸਤੇ ਵਿੱਚ ਲਾਡੀ ਮਿਲਿਆ ਤਾਂ ਮੈਂ ਸਮਝ ਗਿਆ ਕਿ ਤੂੰ ਪਿੱਛੇ ਹੀ ਆਉਂਦਾ ਹੋਵੇਗਾ, ਉਸਦੇ ਡੈਡੀ ਨੇ ਜਵਾਬ ਦਿੱਤਾ ਅਤੇ ਫਿਰ ਲੜੀ ਜੋੜੀ। ਜਦੋਂ ਮੈਂ ਪਹੁੰਚਿਆ ਤਾਂ ਤੂੰ ਭੂਤ ਭੂਤ ਕਹਿੰਦਾ ਰੋ ਰਿਹਾ ਸੀ। ਇੰਨਾ ਕਹਿੰਦੇ ਉਹ ਉੱਚੀ ਉੱਚੀ ਹੱਸ ਪਏ। ਕਰਨ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕਿਉਂ ਹੱਸ ਰਹੇ ਨੇ। ਇਸ ਲਈ ਉਹ ਖਿੱਚ ਕੇ ਬੋਲਿਆ, ਤੁਸੀਂ ਹੱਸ ਕਿਉਂ ਰਹੇ ਹੋ ਡੈਡੀ? ਤਾਂ ਡੈਡੀ ਨੇ ਪਿਆਰ ਨਾਲ ਸਿਰ ਉੱਪਰ ਹੱਥ ਫੇਰਿਆ ਅਤੇ ਬੋਲੇ, ਪੁੱਤ ਟੀਵੀ ਦੇ ਭੂਤਾਂ ਪ੍ਰੇਤਾਂ ਵਾਲੇ ਨਾਟਕਾਂ ਅਤੇ ਫਿਲਮਾਂ ਨੇ ਤੇਰੇ ਮਨ ਵਿੱਚ ਡਰ ਭਰ ਦਿੱਤਾ ਹੈ। ਉਹਨਾਂ ਦਾ ਖਹਿੜਾ ਛੱਡ ਦੇ ਅਤੇ ਪੜ੍ਹਾਈ ਲਿਖਾਈ ਵੱਲ ਧਿਆਨ ਦੇ। ਕਰਨ ਨੇ ਉਸੇ ਸਮੇਂ ਡੈਡੀ ਨਾਲ ਵਾਅਦਾ ਕੀਤਾ ਕਿ ਉਹ ਅੱਜ ਤੋਂ ਬਾਅਦ ਕਲਪਿਤ ਪ੍ਰੋਗਰਾਮ ਨਹੀਂ ਦੇਖੇਗਾ। ਫਿਰ ਦੋਵੇਂ ਪਿਓ ਪੁੱਤ ਘਰ ਨੂੰ ਚੱਲ ਪਏ। ਉਮੀਦ ਹੈ ਜੀ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਅਤੇ ਜਿਹੜੇ ਸਰੋਤਿਆਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਤਾਂ ਜੋ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਾਵੇ। ਹਾਜ਼ਰ ਹੋਵਾਂਗੇ ਜੀ ਫਿਰ ਨਵੀਂ ਕਹਾਣੀ ਨਵੀਂ ਕਵਿਤਾ ਦੇ ਨਾਲ। ਉਦੋਂ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।